जस्ती देख रहे तुसी, मैं केपी सिंह टू द पॉइंट वे तुहाडा सब दा स्वागत करदा। सुमेत सिंह सैनी इहो नाम है जिनते वरियां तक चर्चा हो रही है, पर उस चर्चा दे विचारे सलाखां पिछे कदों जाएगा? सुमेत सिंह सैनी इह सवाल सारे पुछ रहे सीगे, ते हुण सलाखां पिछे सुमेत सिंह सैनी तस्वीरां वायरल कर दित्तियां गईयां, पर सवाल यह हैगा कि इह जिहड़ा शिकंजा कस्या गया, इह शिकंजा सिर्फ फोटो खिचाउण तक सीमित नहीं हैगा, केस दे विच मजबूती किन्नी है की है? कि सुमेत सिंह सैनी दे उत्ते उस केस दे विच मजबूती दिखाई की है जिथे सुमेत सिंह सैनी कोले बचन दे रस्ते है? ये सारे सवाल हुणे लाजमी है। सियासत इहदे कोई पर्दा तां नहीं पा रही की? बहुत सारे सवाल है, पंजाब दे लोक इह सवाल पुछदे पए है, किहड़े किहड़े मामले सुमेत सिंह सैनी ते सुमेत सिंह सैनी दे साथी, पुराने साथी अज बोलण नूं तैयार नहीं, कहिंदे साडे साथी रहे आ उह, असीं अपने साथी दे खिलाफ़ बोलदे जां उहदे हक च बोलदे चंगा नहीं लगदे, इस लई असीं टीवी डिबेट विच शामिल नहीं होणा। इह वी सवाल होणे चाहीदे आ, क्यों नहीं शामिल होणा का? ते साथी है जिहड़े उह किते उहनां गुनाहां दे विच शामिल तां नहीं रहे, इस करके तां नहीं बोलदे पए? इह सारे सवाल होणे चाहीदे आ। असीं कुछ सवाल पुछांगे, सैनी ते शिकंजे दा पूरा सच की है? वड्डा सवाल इस डिबेट दे विच इह पुछा जाएगा, सलाखां पिछे गए साबका DGP सुमेत सिंह सैनी ते सियासत किहड़े पर्दे पा रही? इस सवाल ते बहस होवेगी, पैनल साडा मौजूद होणा, तुहाडा तारफ करवाउणा फटाफट, ते उस तों बाद डिबेट शुरू करदे आ। सुखबीर सिंह बाजवा सीनियर जर्नलिस्ट ने, सुखबीर सिंह बाजवा लंबे समय तों पत्रकारिता करदे पए आ, ते पुलिस दे सोर्सिस दे हवाले नाल कोई बहुत खबरां हुंदियां, पुलिस दीआं अंदरूनी खबरां बहुत हुंदियां, ते इह बहुत DGP है जिहड़े पंजाब दे उहनां दे वर्किंग स्टाइल नाल वाकफ है, कि इस करके सुखबीर सिंह बाजवा नूं सद्दिया। सुखबीर सिंह बाजवा तुहाडा बहुत स्वागत है। प्रितपाल सिंह बलीवाल कांग्रेस स्पोक्सपर्सन है, बलीवाल जी तुहाडा बहुत स्वागत है। नरेंद्र सिंह टवाणा आम आदमी पार्टी स्पोक्सपर्सन है, टवाणा साहब तुहाडा बहुत स्वागत है। अमरदीप सिंह तारनी श्रोमणी अकाली दल स्पोक्सपर्सन है, तारनी साहब तुहाडा बहुत स्वागत है। सब तो पहला सवाल बलीवाल जी, यह सवाल तुहानूं पिंच करूगा तो करना भी चाहिए, बलीवाल जी सिर्फ फोटो खिचाउण की गिरफ्तारी पाई गई है, तुहाडे ते सारे सवाल करते पे है? देखो जी, फोटो वाली कहानी तो कुछ नहीं हैगी, गल ये है कि डिस्टरबेंस बहुत ज्यादा आ रही है वापस। गल ये है अपना KP जी के जो ये इशू है बहुत लंबे चिर तो लंबित सीगा, चाहे वह कोटकपुरा गोलीकांड नूं लैके, बहबलपुर कलां गोलीकांड नूं लैके, या मुल्तानी केस या होर जिन्हें भी केसिस दे नाल रिलेटेड चल रहे, लुकण मिटी चलती पई सीगी अपना सैनी साहब की। सैनी साहब के बारे बथेरा कुछ कहा जाता रहा पुराने समयां दे विच, हुणे अकाली दल वाले कहणगे कि साडा तां कुछ नहीं सी, पर इन्हां ने DGP ला के रख्या, DGP दे करके ही बड़ा कुछ होया उस वेले, इसे करके असीं पहलां वी कहिंदे सी डायरेक्टेड वैर जिहड़े वी ने ਉਹ ਗੋਲੀਕਾਂਡ ਦੇ ਅੰਦਰ ਹੋਣਗੇ। ਹੁਣ ਜਿੰਨੇ ਵੀ ਕੇਸਿਸ ਨੇ ਉਹਨਾਂ ਨੇ ਆਪਦੇ ਟਾਈਮ 'ਚ ਬਹੁਤ ਕੁਝ ਕੀਤਾ ਹੋਇਆ, ਉਹ ਹੌਲੀ ਹੌਲੀ ਪਰਤਾਂ ਖੁੱਲੀਆਂ ਸ਼ੁਰੂ ਹੋ ਗਈਆਂ। ਇੱਕ DGP ਨੂੰ ਇਹ ਕਾਲ ਕੋਠੀ ਦੇ ਵਿੱਚ ਰਾਤ ਕੱਟਣੀ ਪੈ ਜੇ, ਇਹ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ ਉਸ ਅਫਸਰ ਦੇ ਲਈ, ਜਿਹੜਾ ਆਪ ਕਹਿੰਦਾ ਸੀ ਲੋਕਾਂ ਨੂੰ ਪਤਾ ਨਹੀਂ ਕਿੰਨਾ ਦੇ ਲੋਕਾਂ ਦੇ ਉੱਪਰ ਉਹਨੇ ਜ਼ੁਲਮ ਢਾਏ ਨੇ। ਬੜੀਆਂ ਚੀਜ਼ਾਂ, ਬੜੀਆਂ ਥੂਰੀਆਂ, ਬੜੀਆਂ ਇਤਿਹਾਸ ਦੀਆਂ ਗੱਲਾਂ ਚੱਲਦੀਆਂ ਉਸ ਨਾਂ ਦੇ ਉੱਪਰ, ਪਰ ਅਸੀਂ ਜੋ ਵਾਅਦਾ ਕੀਤਾ ਸੀ, ਜੋ ਅਸੀਂ ਕਹਿੰਦੇ ਸੀ ਉਹ ਪੂਰਨ ਹੋਇਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਚੀਜ਼ਾਂ ਵੀ ਕਲੀਅਰ ਹੋਣਗੀਆਂ, ਕਿਹੜੇ ਕਿਹੜੇ ਇਸ਼ੂ ਦੇ ਵਿੱਚ ਇੱਥੇ ਕੀ ਕਰਨਾ ਹੈ ਉਹ ਆਉਣ ਵਾਲੇ ਦਿਨਾਂ 'ਚ ਦੱਸਾਂਗੇ। ਠੀਕ ਹੈ। ਸੁਖਬੀਰ ਸਿੰਘ ਬਾਜਵਾ, ਇਹ ਬਹੁਤ ਮਹੱਤਵਪੂਰਨ ਸਵਾਲ ਹੈ ਜਿਹੜਾ ਲਗਾਤਾਰ ਪੁੱਛਿਆ ਜਾਣਾ ਚਾਹੀਦਾ ਹੈ, ਕਿ ਸਿਰਫ ਫੋਟੋਆਂ ਖਿਚਾਉਣ ਤੱਕ ਇਹ ਸਾਰਾ ਮਾਮਲਾ ਸੀਮਤ ਹੈ, ਜਾਂ ਸਿਰਫ ਇੱਕ ਪਰਸੈਪਸ਼ਨ ਬਿਲਡਿੰਗ ਤੱਕ ਇਹ ਪੂਰਾ ਮਾਮਲਾ ਸੀਮਤ ਹੈ, ਜਾਂ ਸੁਮੇਤ ਸਿੰਘ ਸੈਣੀ ਉਹਨਾਂ ਸਾਰੇ ਮਾਮਲੇ ਦੇ ਵਿੱਚ ਉਸ 'ਤੇ ਸ਼ਿਕੰਜਾ ਕੱਸਿਆ ਜਾਊਗਾ? ਜਿਹੜਾ ਸੁਮੇਤ ਸਿੰਘ ਸੈਣੀ ਹੁਕਮ ਦਿੰਦਾ ਸੀ ਤਾਂ ਹਵਾਲਾ ਦੇ ਦਰਵਾਜ਼ੇ ਖੁੱਲ੍ਹਦੇ ਸੀ, ਜਿਹੜਾ ਹੁਕਮ ਦਿੰਦਾ ਸੀ ਤਾਂ ਬੰਦਾ ਅੰਦਰ ਹੋ ਜਾਂਦਾ ਸੀ? ਸੁਖਬੀਰ ਸਿੰਘ ਬਾਜਵਾ, ਸੁਮੇਤ ਸਿੰਘ ਸੈਣੀ ਨੂੰ ਕੋਈ ਖਤਰਾ ਹੈ ਜਾਂ ਨਹੀਂ? ਪਹਿਲੀ ਗੱਲ ਤਾਂ ਪੰਜਾਬ ਦੀ ਸਿਆਸਤ ਵੀ ਇਹਦੇ ਪਿੱਛੇ ਬਹੁਤ ਜੁੜੀ ਹੋਈ ਹੈ, ਕਿਉਂਕਿ ਇਲੈਕਸ਼ਨ ਸਿਰ 'ਤੇ ਸੀ, ਸਰਕਾਰ 'ਤੇ ਦਬਾਅ ਵਾਰ ਵਾਰ ਇਸ ਚੀਜ਼ ਦਾ ਸੀਗਾ ਕਿ ਉਹ ਜਿਹੜੇ ਆਰੋਪੀ ਹੈ ਜਾਂ ਬਹਿਬਲ ਕਲਾਂ ਗੋਲੀਕਾਂਡ ਹੈ ਜਾਂ ਦੂਜੇ ਹੈ ਕਈਆਂ 'ਚ ਸੀਗਾ, ਕਿ ਉਹ ਵਾਰ ਵਾਰ ਘੋੜ ਫੋੜ ਕੇ ਸੁਮੇਤ ਸਿੰਘ ਸੈਣੀ ਦਾ ਨਾਮ ਆ ਰਿਹਾ ਸੀ, ਆ ਕੇ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੁਸੀਂ ਸਮਾਂ ਟਾਈਮ ਜਿਹੜਾ ਹੈਗਾ ਬਹੁਤ ਇੱਕ ਸੀਗਾ ਆ ਕੇ, ਕਿਉਂਕਿ ਉਹਨਾਂ ਨੂੰ ਕਿਉਂਕਿ ਇੱਕ ਸੈਣੀ ਮੋਟਰ ਕੇਸ ਤੋਂ ਲੈ ਕੇ ਹੁਣ ਤੱਕ ਜਿਨ੍ਹਾਂ ਦੇਖਿਆ ਚੰਡੀਗੜ੍ਹ ਦੇ SSP ਸ਼ਿਪ ਤੋਂ ਲੈ ਕੇ DGP ਦੀ ਕੁਰਸੀ ਤੱਕ ਉਹਨਾਂ ਦੀ ਵਿਵਾਦਾਂ 'ਚ ਹਮੇਸ਼ਾ ਰਹੀ ਹੈਗੀ। ਲੇਕਿਨ ਸਭ ਤੋਂ ਵੱਡੀ ਗੱਲ ਇਹ ਹੋਈ ਜਦੋਂ ਕਿ ਅਕਾਲੀ ਦਲ ਨੇ ਜਦੋਂ DGP ਲਗਾਇਆ ਉਦੋਂ ਇਹ ਗੱਲ ਬਿਲਕੁਲ 200% ਗੱਲ ਸਹੀ ਹੈ ਕਿ ਵੀ ਉਹ ਭਾਰੀ ਵਿਰੋਧ ਦੇ ਬਾਅਦ ਜੋ ਸੁਖਬੀਰ ਬਾਦਲ ਨੇ ਉਹਨੂੰ ਲਾਇਆ ਸੀ, ਲੇਕਿਨ ਕਾਫੀ ਚੀਜ਼ਾਂ ਹੋਈਆਂ ਪਤਾ ਇਲੈਕਸ਼ਨ ਜਿਹੜੇ ਆ ਕਿ ਹੁਣ ਹਾਲਾਤ ਇਹ ਸੀ ਵੀ ਸ਼ਿਕੰਜਾ ਤਾਂ ਕੱਸਿਆ ਜਾਣਾ ਸੀ,
लेकिन इहनूं इक WWICS दे इक जमीन घोटाला सीगा उहदे च आरोपी बना के कीता गया कि और जिहड़ी कल भी जिहड़ी उन्होंने दरखास्त लाई सी हाईकोर्ट विच, हाईकोर्ट ने कहा सी हाईकोर्ट नूं कि वी इस विमेन होर तरह अलग कर सकदे क्योंकि जदों कल 8 बजे एंटर कर लगे वह पहला गड्डी चों नहीं उतर रहे सीगे। जदों गड्डी चों उन्हां नूं उतरे वह दसना कि वी दस्सेम कि जिथे सिक्योरिटी मैं जैड प्लस हैगी है, हाईली मैं थ्रैट हैगा तो इस करके मैनू किहड़ी जगह मैनू सिक्योरिटी इंचार्ज दसना पेगा कि उन्होंने सारी चीज़ा दसिया के बह गए। पहला 2 घंटे जी है वह तो सिर्फ उन्होंने आप दी DA का परचा उत्ते हुई, लेकिन उन्होंने बाकी जो 2 घंटे लाए आके 3.5 घंटे उन्होंने वो प्रॉपर्टी बारे जब पूछा क्योंकि एक गल पक्का सी वैसे क्योंकि जिस दिन उन्होंने रेड की विजिलेंस ने जी पहला FIR दर्ज की DA की उस दौरान सरकार यह है कि भी किहड़ा इदां दा बंदा जैड प्लस सिक्योरिटी होवे नाल जैमर चलता हो सब कुछ हों बंदा ना फड़िया जाए आके थोड़ी सरकार की मंशा ही नहीं फड़न की तुसी आई वॉश वाला काम है। हुण इह जिहड़ी लग रही है कि भी सरकार जिहड़ी बार बार गल चलती पई सी कि सरकार कुछ नहीं करती, सरकार ने क्योंकि एक बार अरैसट पैन दे रहा है मेरे नूं मेरे ख्याल दे विच काफ़ी लंबी जो कानूनी जंग लड़नी पेगी, जल्दी तो मेरे ख्याल मुश्किल है कि जल्दी कितने बाहर तुसी फोटो सैशन दे उपर मानते हो मामले नूं। ये भी इन्होंने जो तरीका एक गल भी लभ्या तरीका शिकंजा कसना सीगा किसी होर केस च इन्हों फिर कोई ना कोई चीज़ नूं आके भी एक कहना के भी अंदर किया है जिहड़ी बार बार सरकार दे उपर उन्हां दी कारगुजारी दे उपर सरकार दा प्रेशर सीगा इह उहदा बहुत वड्डा विजिलेंस नूं कोर्ट तों झाड़ता नहीं पाऊगी इस पूरे मामले दे विच नहीं वह तानी पैनी क्योंकि वह बेसिकली जिस केस की उन्होंने रिलीफ मिलिया वो केस होर है ये एक साल पुराना केस PCS भी इनवॉल्व ने कई ब्यूरोक्रेट्स इनवॉल्व है ने एक साल पुराना केस है उसके विच केस है पुलिस का ज विजिलेंस का काम करने का तरीका होंगे कि जो कोर्ट के राहत मिली हो मिस्टर सैनी को उदो किसी होर मामले के जाके उस शिकंजा कसा जाए ये पुलिस का काम करने का तरीका होंगे जो पोलिटिकल प्रैशर का तरीका ये पोलिटिकली प्रैशर भी कह लो दूजा कह लो क्योंकि एक गल तो ये सारे पता सी सुमेर सिंह सैनी की जी छवि के बारे से वो सारे जन जग जानू सीए लेकिन उन्होंने पता सीगा भी कित ना कि कोर्ट चो रिलीफ ले लेंगे कित ना कि कुछ हो जाएगा। उस कड़ी दे विच इन्हां ने अपनी रिलीफ तो ले लिया लेकिन जिहड़ा एक पॉइंट सीगा जिहड़ा कि पुराना केस सीगा कि जिन्हां नूं इन्हां नूं चेता भी नहीं उस केस च इन्हां नूं अरैसट पाएगी। चलो मैं एक छोटा ब्रेक लूँगा, ब्रेक तो वापस आवेंगे, बाकी मैं उन्होंने को जावा कि जोड़े होर मामले है वे मामले है कि उन्हों मामलों के बारे सैनी तो कोई एक्शन होगा सवाल भी बड़ा महत्वपूर्ण है, वापस आके ये पूछना जरूर है। सलाखा पिछे गए सबका DGP सुमेर सिंह सैनी से सियासत कि पर रही है तारनी साहब वैलकम करते हो सुमेर सिंह सैनी से जोड़ा मामला दर्ज किया गया तो सलाखा पिछे भेजा गया। देखो KP जी मैं इन्हां गल्लां दे किसे दा वेलकम करना या ना वेलकम करना ये मेरा मतलब नहीं हैगा। देखो ला है जिहड़ा इट टेक्स इट्स ओन कोर्स, मैं ये समझदा हैगा कि कोई भी आदमी जिहड़ा हैगा कानून तो उपर नहीं हैगा और जे ओदी कोई इस तरह की गल हैगी है। देखो अज दी जिहड़ा विशा हैगा ना यह जिहड़ा सुखबीर जी ने गल की है इन्होंने होर पासे नूं गल की है और जिहड़ी इन्होंने की हैगी है मिस्टर अलीवाल ने इन्होंने होर पासे नूं की है। जे आपां सैनी साहब दे जीवन की गल करिए दो पहलू हैगे आ, एक पहलू वो हैगा जिहदे विच कोई बार बार लियाउण वाली गल हैगी है कि प्रॉपर्टी तो वध जिहड़ा आमदन जिहड़ी हैगी है सोर्सेज वगैरह का उस दे उत्ते। दूजा हैगा उन्हां दा पिछला टाइम, पिछले टाइम के विच ओह काला दौर भी विच आउंदा हैगा ਸਾਡੇ ਉੱਤੇ ਐਲੀਗੇਸ਼ਨ ਸਿਰਫ ਔਰ ਸਿਰਫ ਇੱਕ ਹੈਗਾ ਕਿ ਜਦੋਂ ਬਰਗਾੜੀ ਕਾਂਡ ਹੋਇਆ ਉਸ ਟਾਈਮ ਮਿਸਟਰ ਸੁਮੇਰ ਸਿੰਘ ਸੈਣੀ ਜਿਹੜੇ ਹੈਗੇ ਸੀ ਉਹ ਅਕਾਲੀ ਦਲ ਦੀ ਸਰਕਾਰ ਦੇ ਵਿੱਚ DGP ਸੀ। ਹੁਣ ਜਿਹੜੇ ਪਹਿਲੂ ਤੇ ਕਹੋਗੇ ਮੈਂ ਉਸ ਪਹਿਲੂ ਤੇ ਗੱਲ ਕਰ ਰਿਹਾ। ਧਾਰਨੀ ਸਾਹਿਬ, ਧਾਰਨੀ ਸਾਹਿਬ ਤੁਸੀਂ ਸਾਰੇ ਕਹਿ ਰਹੇ ਹੋ ਉਹ ਗੱਲ ਕਰ ਰਹੇ ਉਹ ਗੱਲ ਕਰਦੇ ਪਏ, ਤੁਸੀਂ ਸਰ ਗੱਲ ਕਮਾਉਂਦੇ ਪਏ ਹੋ ਨਾ ਧਾਰਨੀ ਸਾਹਿਬ, ਕਿਉਂ ਨਹੀਂ ਵੈਲਕਮ ਕਰ ਪਾ ਰਹੇ ਤੁਸੀਂ? ਡਰ ਲੱਗਦਾ ਵੈਲਕਮ ਕਰਨ ਲੱਗਾ ਧਾਰਨੀ ਸਾਹਿਬ? ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ, ਕਿਉਂ ਮੈਂ ਕਿਸੇ ਦੀ, ਦੇਖੋ ਮੈਂ ਕਹਿਣਾ ਮੈਂ ਵੈਲਕਮ ਕਰਾਂ ਜਾਂ ਨਾ ਕਰਾਂ
ਆ ਮੈਂ ਮੇਰੇ ਸਾਹਮਣੇ ਇੱਕ ਲਾਈਨ ਚੱਲ ਰਹੀ ਹੈ ਆਨਰੇਬਲ ਹਾਈ ਕੋਰਟ ਝਾੜਾ ਮਾਰ ਰਹੀ ਹੈ ਕਿ ਸਰਕਾਰ ਨੂੰ ਵਿਜੀਲੈਂਸ ਨੂੰ ਔਰ ਇਹਨਾਂ ਦੇ ਸਰਕਾਰੀ ਵਕੀਲਾਂ ਨੂੰ ਤੇ ਫਿਰ ਸਰ ਬੋਲ ਦੋ ਨਾ ਖੁੱਲ ਕੇ ਨਾ ਖੁੱਲ ਕੇ ਬੋਲ ਦੋ ਨਾ ਵਿਜੀਲੈਂਸ ਨੇ ਗਲਤ ਕੀਤਾ ਸਰ ਧਾਰਨੀ ਸਾਹਿਬ ਵਿਜੀਲੈਂਸ ਨੇ ਗਲਤ ਕੀਤਾ ਬਿਲਕੁਲ ਮੈਂ ਪਹਿਲੀ ਗੱਲ ਕਹੀ ਹੈ ਵੀ ਜੇ ਉਹ ਦੋਸ਼ੀ ਹੈਗਾ ਹੀ ਇਜ਼ ਨਾਟ ਅਬਾਬ ਦਾ ਲਾ जवाब चंगा लगता दे दियो विजिलेंस ने गलत कार्रवाई की समेत सिंह सैनी गुनेगार नहीं है तारनी साहब बोलो मैं ਪਹਿਲੀ ਗੱਲ ਇਹ ਹੈਗੀ ਆ ਕਿ ਹਮਰੇਵਲ ਹਾਈ ਕੋਰਟ ਜਿਹੜੀ ਹੈਗੀ ਆ ਉਹ ਸਮੇਤ ਸੈਣੀ ਬਾਰੇ ਜਿਹੜੇ ਹੈਗਾ ਵਿਜੀਲੈਂਸ ਨੂੰ ਕੁਐਸਚਨ ਕਰ ਰਹੀ ਹੈ ਦੂਜੀ ਗੱਲ ਉਸ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਹੋਈ ਰਹਿੰਦੀ ਹੈਗੀ ਆ ਦੋਹੇ ਮੈਟਰਾਂ ਦੇ ਉੱਤੇ ਮੇਰਾ ਬੋਲਣਾ ਮੈਨੂੰ ਲੱਗਦਾ ਬਤੌਰ ਵਕੀਲ ਤਾਰਨੀ ਸਾਹਿਬ ਮੈਨੂੰ ਬੋਲਦਾ ਮੈਂ ਠੀਕ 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 ਤਾਰਨੀ ਸਾਹਿਬ ਮੈਂ ਬਤੌਰ ਵਕੀਲ ਤੁਹਾਨੂੰ ਸਵਾਲ ਨਹੀਂ ਕਰ ਰਿਹਾ ਬਤੌਰ ਸਿਆਸੀ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵੱਲੋਂ ਸਵਾਲ ਕਰ ਰਿਹਾ ਸਰ ਤਾਰਨੀ ਸਾਹਿਬ ਬਿਲਕੁਲ ਮੈਂ ਪਹਿਲਾਂ ਕਿਹਾ ਕਿ ਜੇ ਉਹ ਗਲਤ ਹੈਗਾ देखो थोड़ी मैं गल अपने वालों शुरू कर ला मैं थोड़ा जवाब बाद दे देना मैं ਧਾਰਨੀ ਸਾਹਿਬ ਤੇ ਥੋੜਾ ਅਫਸੋਸ ਹੋਇਆ ਨਾਲ ਜਵਾਬ ਸੁਣ ਕੇ ਸਰ ਧਾਰਨੀ ਸਾਹਿਬ ਤੇ ਅਫਸੋਸ ਬਾਅਦ ਜਤਾਲਿਓ ਟਵਾਣਾ ਸਾਹਿਬ ਆਪਾਂ ਇਦਾਂ ਨਾ ਕਰੀਏ ਪਲੀਜ਼ ਸਰ ਪਹਿਲਾਂ ਆਪਾਂ ਸਵਾਲ ਦਾ ਜਵਾਬ ਦਈਏ ਸਰ ਉਸ ਤੋਂ ਬਾਅਦ ਅਫਸੋਸ ਜਤਾਲਿਓ ਖੁਸ਼ੀਆਂ ਜਤਾਲਿਓ ਜੋ ਮਰਜ਼ੀ ਕਰ ਲਓ ਸਰ ਮੈਂ ਬਿਲਕੁਲ ਬਿਲਕੁਲ ਵੈਲਕਮ ਕਰਦਾ ਜੀ ਹੋਣਾ ਚਾਹੀਦਾ ਸੀ ਬਹੁਤ ਪਹਿਲਾਂ ਹੋਣਾ ਚਾਹੀਦਾ ਸੀ ਨੰਬਰ 2 ਮੈਂ ਜਿਹੜੀ ਗੱਲ ਮੈਂ ਕਰਨ ਲੱਗਿਆ ਸਮੇਤ ਸੈਣੀ ਨੂੰ ਕਿਹੜੇ ਕਾਨੂੰਨ ਨੇ ਇਸ ਤਰ੍ਹਾਂ ਦਾ ਬਣਾਇਆ ਵੀ ਉਹ ਕਾਨੂੰਨ ਤੋਂ ਉੱਪਰ ਹੋ ਗਿਆ ਉਹਨੇ ਕਾਨੂੰਨ ਦੀਆਂ ਵੀ ਤੱਜੀਆਂ ਉਡਾਈਆਂ ਨੇ ਜਦੋਂ 1984 ਤੋਂ ਖੜਕੂਵਾਦ ਦਾ ਦੌਰ ਚੱਲਿਆ ਘਰਾਂ ਦੇ ਕਾਰੇ ਸੰਬੰਧ ਨੇ ਬਰਬਾਦ ਕੀਤੇ ਨੇ ਸੈਂਕੜੇ ਔਰਤਾਂ ਇਸਨੇ ਵਿਧਵਾ ਕਰਾਈਆਂ ਨੇ ਬੱਚਿਆਂ ਦੇ ਬਾਪ ਇਹਨੇ ਖੋਏ ਨੇ ਪਰਿਵਾਰਾਂ ਦੇ ਪਰਿਵਾਰ ਇਸ ਬੰਦੇ ਨੇ ਖਤਮ ਕੀਤੇ ਨੇ ਕੇ ਪੀ ਜੀ ਤੁਹਾਨੂੰ ਦੇਖਿਆ ਹੋਊ ਤੁਸੀਂ ਕਦੇ ਲੁਧਿਆਣੇ ਜਾਂਦੇ ਹੋਵੋਗੇ ਸੀ ਉਹ ਢੋਲੇ ਵਾਲਾ ਚੌਂਕ ਆ ਉੱਥੇ ਇੱਕ ਸੈਣੀ ਮੋਟਰਸ ਦੀ ਸ਼ੋਰੂਮ ਸੀ ਉਸ ਪਰਿਵਾਰ ਦਾ ਖੁਰਾ ਖੋਜੇ ਮਿਟ ਗਿਆ ਦੋਸ਼ ਕਿਤੇ ਪਰ ਲੱਗ ਰਹੇ ਨੇ ਦੱਸਣ ਦੀ ਲੋੜ ਨਹੀਂ ਮੁਲਤਾਨੀ ਕੇਸ ਕਿੰਨੀ ਕੇਸ ਆਪਾਂ ਲਾ ਲਈਏ ਮੇਰਾ ਕੇਸਾਂ ਦਾ ਅੰਤ ਕੋਈ ਨਹੀਂ ਹੈਗਾ ਇਹਦੇ ਖਿਲਾਫ ਜਿਹੜੇ ਗੁਨਾਹ ਇਸ ਬੰਦੇ ਨੇ ਕੀਤੇ ਨੇ ਸ਼ਾਇਦ ਸਾਹਮਣੇ ਨਹੀਂ ਅਜੇ ਤੱਕ ਆਏ ਹੈਗੇ ਉਹ ਆਉਣੇ ਚਾਹੀਦੇ ਨੇ ਜਿਨ੍ਹਾਂ ਲੋਕਾਂ ਨੇ ਇਹਨੂੰ ਪਨਾਹ ਦਿੱਤੀ ਮੈਨੂੰ ਯਾਦ ਆ ਉਹ ਦੌਰ ਵੀ ਧਾਰਨੀ ਸਾਹਿਬ ਸੀ ਸਾਰੇ ਅਕਾਲੀ ਦਲ ਇਕੱਠੇ ਹੁੰਦੇ ਸੀ ਖਾੜਕੂਵਾਦ ਤੋਂ ਬਾਅਦ ਜਦੋਂ ਥੋੜੇ ਹਾਲਤ ਠੀਕ ਹੋਣ ਲੱਗੇ ਸਰ ਪ੍ਰਕਾਸ਼ ਸਿੰਘ ਬਾਦਲ ਇਹ ਕਹਿੰਦੇ ਹੁੰਦੇ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਬਣੂਗੀ ਨਾ ਜਿਨ੍ਹਾਂ ਲੋਕਾਂ ਨੇ ਸਾਡੇ ਬੱਚਿਆਂ ਤੇ ਜ਼ੁਲਮ ਕੀਤਾ ਹੈ ਉਹਨਾਂ ਤੋਂ ਬਦਲਾ ਲਿਆ ਜਾਊ ਬੜਾ ਵਧੀਆ ਬਦਲਾ ਲਿਆ ਸਰ ਪ੍ਰਕਾਸ਼ ਸਿੰਘ ਬਾਦਲ ਨੇ ਡੀ ਜੀ ਪੀ ਦਾ ਅਹੁਦਾ ਬਖਸ਼ ਦਿੱਤਾ ਇਹਨੂੰ ਸਾਰੇ ਇਹ ਗੱਲ ਨਹੀਂ ਹੋ ਸਕਦੀ ਬਾਦਲ ਸਾਹਿਬ ਨੂੰ ਨਹੀਂ ਸੀ ਪਤਾ ਇਸ ਬੰਦੇ ਨੇ ਕਿਹੜੇ ਕਿਹੜੇ ਗਰਾਹ ਕੀਤੇ ਨੇ ਇਹ ਜਦੋਂ ਬਰਗਾੜੀ ਵਾਲਾ ਕਾਂਡ ਇਹਨਾਂ ਨੇ ਕਰਵਾਇਆ ਜਾਂ ਸੈਣੀ ਨੇ ਕੀਤਾ ਜਾਂ ਕਰਵਾਇਆ ਗਿਆ ਉਸ ਤੋਂ ਬਾਅਦ ਕੰਨ ਖੋਲੇ ਲੋਕਾਂ ਨੇ ਵੀ ਦੇਖਿਆ ਵੀ ਜੋ ਕੁਛ ਹੁਣ ਤਾਂ ਅਕਾਲੀ ਦਲ ਕਹਿੰਦਾ ਰਿਹਾ ਜੋ ਸਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੱਚਾਈ ਨਹੀਂ ਸੀ ਸੱਚਾਈ ਕੁਛ ਹੋਰ ਸੀ ਇਹ ਬੰਦਾ ਪਾਲੀ ਇਹਨਾਂ ਨੇ ਸੀ ਤੇ ਉਸ ਤੋਂ ਬਾਅਦ ਆਪਾਂ ਹੁਣ ਦੀ ਗੱਲ ਆ ਲਈਏ ਦੇਖੋ ਜਿਹੜੇ ਕੇਸਾਂ ਦੇ ਵਿੱਚ ਇਹਨੂੰ ਅਰੈਸਟ ਹੋਣਾ ਚਾਹੀਦਾ ਸੀ ਉਹ 'ਚ ਨਹੀਂ ਹੋਇਆ ਮੁਲਤਾਨੀ ਕੇਸ ਲਾ ਲਈਏ ਬਰਗਾੜੀ ਕੇਸ ਲਾ ਲਈਏ ਅਰੇ ਕਾਂਗਰਸ ਪਾਰਟੀ ਦਾ ਜਿਹੜਾ ਏਜੀ ਦਫ਼ਤਰ ਉਹਦਾ ਕਸੂਰਵਾਰ ਹੈ ਇਹਨਾਂ ਤੋਂ ਸਹੀ ਤਰ੍ਹਾਂ ਪੈਰਵੀ ਨਹੀਂ ਕੀਤੀ ਗਈ ਅਗਰ ਏਜੀ ਦਫ਼ਤਰ ਵੱਲੋਂ ਸਹੀ ਪੈਰਵੀ ਕੀਤੀ ਗਈ ਹੁੰਦੀ ਤਾਂ ਬਰਗਾੜੀ ਕੇਸ ਦੇ ਵਿੱਚ ਅਰੈਸਟ ਹੁੰਦਾ ਮੁਲਤਾਨੀ ਕੇਸ ਅਰੈਸਟ ਹੁੰਦਾ ਜਿਹੜਾ ਹੁਣ ਕੇਸ ਅਰੈਸਟ ਹੋਇਆ ਨਾ ਇਹ ਬੜਾ ਛੋਟਾ ਕੇਸ ਹੈ ਆ ਬੜੇ ਆਰਾਮ ਨਾਲ ਇਸ ਬੰਦੇ ਨੇ ਨਿਕਲ ਕੇ ਤੁਰ ਜਾਣਾ ਹੈ ਟਵਾਣਾ ਸਾਹਿਬ ਟਵਾਣਾ ਸਾਹਿਬ ਟਵਾਣਾ ਸਾਹਿਬ ਟਵਾਣਾ ਸਾਹਿਬ ਇੱਕ ਮਿੰਟ ਸਰ ਟਵਾਣਾ ਸਾਹਿਬ ਤੁਸੀਂ ਕਾਂਗਰਸ ਸਰਕਾਰ ਤੇ ਸਵਾਲ ਚੁੱਕਦੇ ਪਿਓ ਕਿ ਕਾਂਗਰਸ ਸਰਕਾਰ ਇਸ ਪੂਰੇ ਮਾਮਲੇ ਦੇ ਵਿੱਚ ਸਮੇਤ ਸਿੰਘ ਸੈਣੀ ਨੂੰ ਸ਼ੈਲਟਰ ਦੇ ਰਹੀ ਹੈ ਅਜੇ ਵੀ ਕਿ ਉਹਨਾਂ ਤੇ ਛੋਟੇ ਕੇਸ ਦੇ ਵਿੱਚ ਸਮੇਤ ਸਿੰਘ ਸੈਣੀ ਤੇ ਸ਼ਿਕੰਜਾ ਕੱਸਿਆ ਜਾਵੇ ਦਿਖਾਇਆ ਜਾਵੇ ਬਸ ਸਿਰਫ ਬੜੇ ਛੋਟੇ ਕੇਸ ਬੜੇ ਛੋਟੇ ਕੇਸ ਫੜਿਆ ਗਿਆ ਜੀ ਦੇਖੋ ਇਹਦੇ ਖਿਲਾਫ ਵੱਡੇ ਵੱਡੇ ਕੇਸ ਸੀ ਬੜੇ ਵੱਡੇ ਕੇਸ ਉਹ ਆਉਣੇ ਚਾਹੀਦੇ ਸੀ ਬਾਹਰ ਉਹ ਲਿਆ ਸਕਦੇ ਸੀ ਨਾ ਅਕਾਲੀ ਦਲ ਨੇ ਲੈਂਦੇ ਨਾ ਇਹਨਾਂ ਨੇ ਕਾਂਗਰਸ ਵਾਲਿਆਂ ਲੈ ਕੇ ਆਰੇ ਬੰਦਾ ਇਸ ਤਰ੍ਹਾਂ ਫਿਰਿਆ ਸੀ ਪੰਜਾਬ ਮੇਰੀ ਗੱਲ ਪੂਰੀ ਹੋ ਲੈਣ ਦਿਓ ਇਹ ਬੰਦਾ ਇਸ ਤਰ੍ਹਾਂ ਵਿਚ ਰਿਹਾ ਸੀ ਦੇਖੋ ਇਹਦੇ ਕੋਲ ਜੈਡ ਸਕਿਉਰਿਟੀ ਹੈ ਕਿਆ ਜਿਹੜੀ ਸਕਿਉਰਿਟੀ ਹੈ ਉਹ ਪੰਜਾਬ ਸਰਕਾਰ ਦੇ ਕੰਟਰੋਲ 'ਚ ਨਹੀਂ ਹੈਗੀ ਜਦੋਂ ਪਰਚਾ ਰਜਿਸਟਰ ਹੋਇਆ ਸੀ ਇਹਨੂੰ ਇੱਕ ਸਕਿੰਟ 'ਚ ਅਰੈਸਟ ਕਰ ਸਕਦੇ ਸੀ ਉਹ ਇੱਕ ਹੋਮ ਡਿਪਾਰਟਮੈਂਟ ਵੱਲੋਂ ਇੱਕ ਫੋਨ ਇਹ ਸਕਿਉਰਿਟੀ ਕੋਲ ਫੋਨ ਜਾਣਾ ਸੀ ਇਹ ਬੰਦੇ ਨੂੰ ਫੜ ਲਓ ਬਿਠਾ ਲਓ ਇੱਥੇ ਫੜ ਕੇ
ਬਿਲਕੁਲ ਹੀ ਬਿਠਾਇਆ ਗਿਆ। ਸਭ ਆਪਣੀ ਸਕਿਉਰਟੀ ਲੈ ਕੇ ਨਿਕਲਦਾ ਸੀ, ਜੇ ਰੂਪੋਸ਼ੀ ਹੁੰਦਾ ਸੀ ਸਕਿਉਰਟੀ ਦੇ ਨਾਲ ਹੁੰਦਾ ਸੀ। ਬਲੇਵਾਲ ਜੀ, ਤੁਸੀਂ ਸਿਰਫ ਸਵਾਲ ਉੱਥੇ ਆ ਗਿਆ ਤੁਹਾਡੇ 'ਤੇ, ਤੁਸੀਂ ਕਮਜ਼ੋਰ ਕੇਸ ਦੇ ਵਿੱਚ ਇੱਕ ਲੋਕਾਂ ਦੇ ਵਿੱਚ ਆਪਦੀ ਇਮੇਜ ਬਣਾਉਣਾ ਚਾਹ ਰਹੇ ਹੋ ਕਿ ਸੁਮੇਧ ਸਿੰਘ ਸੈਣੀ 'ਤੇ ਸਰਕਾਰ ਸਖਤ ਹੈ, ਪਰ ਅੰਦਰੋਂ ਤੁਸੀਂ ਸਰ ਨਰਮ। ਇਹ ਆਮ ਆਦਮੀ ਪਾਰਟੀ ਸਵਾਲ ਚੁੱਕਦੀ ਪਈ ਤੁਹਾਡੇ 'ਤੇ ਮਿਸਟਰ ਬਲੇਵਾਲ। ਤੁਸੀਂ ਅਨਮਿਊਟ ਕਰ ਲਓ ਪਲੀਜ਼। ਹਾਂ ਬੋਲੋ। ਪਹਿਲਾਂ ਇਹ ਸਵਾਲ ਹੁੰਦੇ ਸੀਗੇ ਕਿ ਸੁਮੇਧ ਸੈਣੀ ਕਦੋਂ ਫੜਿਆ ਜਾਊ, ਸੁਮੇਧ ਸੈਣੀ ਕਿੱਥੇ ਗਿਆ, ਸਰਕਾਰ ਦੀ ਨਾਕਾਮੀ ਆ, ਯੇ ਵੋ। ਮੈਂ ਇਸੇ ਚੈਨਲ ਤੇ ਡਿਬੇਟ ਕਰਦਾ ਹੁੰਦਾ ਕਈ ਵਾਰ, ਕਿਹਾ ਕੋਈ ਨਾ ਜਲਦ ਫੜਿਆ ਜਾਊ। ਅੱਜ ਜਦੋਂ ਫੜਿਆ ਗਿਆ ਫਿਰ ਸਵਾਲ ਨੇ, ਇਹਨਾਂ ਦੇ ਸਵਾਲ ਰਹਿਣੇ ਕਿਉਂਕਿ ਆਪੋਜੀਸ਼ਨ ਪਾਰਟੀ ਨੇ। ਤੇ ਜਿਸ ਹਿਸਾਬ ਨਾਲ ਧਾਰਨੀ ਸਾਹਿਬ ਹਜੇ ਤੱਕ, ਜਦੋਂ ਹਾਈ ਕੋਰਟ ਦਾ ਇੱਕ ਫੈਸਲਾ ਆਇਆ ਸੀਗਾ ਕੋਰ ਵਿਜੇ ਪ੍ਰਤਾਪ ਵਾਲੀ ਦੇ ਉੱਪਰ, ਤਾਂ ਭੰਗੜੇ ਪੈ ਰਹੇ ਸੀ ਅਕਾਲੀ ਦਲ ਦੇ ਵਿੱਚ, ਜਸ਼ਨ ਦਾ ਮਾਹੌਲ ਸੀ। ਅੱਜ ਮੈਨੂੰ ਧਾਰਨੀ ਸਾਹਿਬ ਗਮਹੀਨ ਹੋਏ ਲੱਗਦੇ ਨੇ ਕਿ ਕੱਲ ਦਾ ਸੁਮੇਧ ਸੈਣੀ ਫੜਿਆ ਗਿਆ, ਇਹਨਾਂ ਦਾ ਬਹੁਤ ਅਫਸੋਸ ਜਿਹਦੇ ਕਰਕੇ ਅਕਾਲੀ ਦਲ ਨੇ ਪਤਾ ਨੀ ਕੀ ਕੁਛ ਕੀਤਾ, ਪਤਾ ਨੀ ਕਿਹੜੇ ਰਾਜ ਨਿਕਲੇ ਹੋਣੇ ਆ, ਕੀ ਹੋ ਜਾਣਾ। ਸੋ ਚਿੰਤਾ ਦਾ ਵਿਸ਼ਾ। ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹ ਮੁਬਾਰਕਾਂ ਵੀ ਦੇ ਰਹੇ ਨੇ, ਤੇ ਫਿਰ ਵੀ ਆਪੋਜੀਸ਼ਨ ਦਾ ਰੋਲ ਤਾਂ ਉਹਨਾਂ ਨੇ ਨਿਭਾਉਣਾ ਹੀ ਨਿਭਾਉਣਾ। ਕੁਝ ਤਾਂ ਕਹਿਣਗੇ ਨਾ, ਕੁਝ ਤਾਂ ਲੋਕ ਕਹੇਗੇ, ਲੋਕੋ ਕਾ ਕਾਮ ਹੈ ਕਹਿਣਾ, ਤੇ ਉਹ ਚੱਲਦੀਆਂ ਪਈਆਂ। ਅੱਜ ਦੀ ਸੱਚਾਈ ਇਹ ਹੈ ਕਿ ਸੁਮੇਧ ਸੈਣੀ ਜਿਹਨੂੰ ਸੁਪਰ ਕੋਪ, ਜਿਹੜਾ ਕਹਿੰਦਾ ਜੀ ਸੁਮੈਣੀ ਦੇ ਨਾਮ ਤੇ ਵੱਡਿਆਂ ਵੱਡਿਆਂ ਦਾ ਬਹੁਤ ਕੁਝ ਹੋ ਜਾਂਦਾ, ਤੇ ਉਹ ਅੱਜ ਜਿਹੜੀ ਵਿਜੀਲੈਂਸ ਦੀ ਕਾਲ ਕੋਠੜੀ ਹੈ ਉਹਦੇ ਵਿੱਚ ਬੈਠਾ ਹੈ, ਤੇ ਉਸ ਚੀਜ਼ ਦਾ ਸਰਾਹਣਾ, ਕਿਉਂਕਿ ਉਹਨੇ ਬਹੁਤ ਕੁਝ ਪਾਪ ਕਮਾਏ ਨੇ। ਉਹਨੇ ਟਵਾਣਾ ਸਾਹਿਬ ਨੇ ਕਿਹਾ ਕਿ ਬਾਦਲ ਸਾਹਿਬ ਇਹ ਕਿਹਾ ਕਰਦੇ ਸੀ, ਬਗਾਨੇ ਇਹ ਕਿਹਾ ਕਰਦੇ ਸੀ, ਇਹਨਾਂ ਦੇ ਰਾਜ ਦੀ ਅਯਾਰ ਆਲਮ ਆਇਆ ਕੌਣ ਸੀ, ਉਹਦੇ ਬਾਰੇ ਵੀ ਦੱਸ ਦਿਓ। ਰਮੇਸ਼ ਇੰਦਰ ਸਿੰਘ ਚੀਫ ਸੈਕਟਰੀ ਲਾਈ ਰੱਖਿਆ ਉਹ ਕੌਣ ਸੀ, ਸੁਮੇਧ ਸੈਣੀ ਡੀਜੀਪੀ ਲਾਈ ਰੱਖਿਆ ਉਹ ਕੌਣ ਸੀ। ਬੜੀ ਵੱਡੀ ਫੇਅਰ ਲਿਸਟ ਹੈ, ਇਹ ਉਂਗਲਾ ਕਰ ਲੈਣ ਦੇ। ਤੁਸੀਂ ਸਰ ਸਵਾਲ ਕਰਦੇ ਹੋ, ਤੁਹਾਡੇ ਕੇਪੀਐਸ ਗਿੱਲ ਤੇ ਸਵਾਲ ਕਰਦੇ ਆ, ਉਹ ਤੁਹਾਡੇ ਕੇਪੀਐਸ ਗਿੱਲ ਤੇ ਸਵਾਲ ਕਰਦੇ ਆ ਸਰ। ਮੈਂ ਕਿਹਾ ਜੀ 15 ਸਾਲ ਇਹਨਾਂ ਨੇ ਰਹੇ ਆ, 15 ਸਾਲ ਸਰਕਾਰ ਕੇਪੀਐਸ ਗਿੱਲ ਇਹਨਾਂ ਦੇ ਥੱਲੇ ਰਿਹਾ, ਇਹਨਾਂ ਨੇ ਕੀ ਕਰਨਾ ਕੇਪੀਐਸ ਗਿੱਲ ਦਾ ਕਰਕੇ ਕਰ ਦਿੰਦੇ ਨੇ। ਤੁਸੀਂ ਸੁਮੇਧ ਸਿੰਘ ਸੈਣੀ ਨੂੰ ਕੋਈ ਪ੍ਰਮੋਸ਼ਨ ਨਹੀਂ ਦਿੱਤੀ, ਕੋਈ ਉਹਦੇ ਗੁਣਗਾਨ ਨਹੀਂ ਗਾਏ। ਬਲੇਵਾਲ ਜੀ, ਮੇਰੀ ਬੇਨਤੀ ਹੈ ਕੇਪੀ ਜੀ, ਜਦੋਂ ਦੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੈ ਉਦੋਂ ਤੋਂ ਕੋਈ ਗੁਣਗਾਨ ਨਹੀਂ ਹੋਇਆ। ਅਸੀਂ ਤਾਂ ਕਹਿੰਦੇ ਹਾਂ ਦੋਸ਼ੀ ਹੈ, ਦਹਿਰ ਹੈ, ਠੀਕ ਹੈ ਸਰ, ਠੀਕ। ਜਵਾਬ ਆ ਜਿਹੜਾ ਲੱਭਣ ਦੀ ਜ਼ਰੂਰਤ ਹੈ ਕੀ ਹੈ, ਪਰ ਸੈਣੀ ਨੂੰ ਸ਼ੈਲਟਰ ਕੌਣ ਦਿੰਦਾ ਰਿਹਾ ਤੇ ਹੁਣ ਕੌਣ ਦੇ ਰਿਹਾ, ਇਹ ਸਾਰੇ ਸਵਾਲ ਹੋਣੇ ਲਾਜ਼ਮੀ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ। ਸਲਾਖਾਂ ਵਿੱਚ ਗਏ ਸਾਬਕਾ DGP ਸੁਮੇਧ ਸਿੰਘ ਸੈਣੀ ਅਤੇ ਸਿਆਸਤ ਕਿਹੜੇ ਪਰਦੇ ਪਰ। ਮਿਸਟਰ ਧਾਰਨੀ, ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਡਰ ਤਾਂ ਨਹੀਂ ਸੁਮੇਧ ਸਿੰਘ ਸੈਣੀ ਦੀ ਗ੍ਰਿਫਤਾਰੀ ਦੇ ਨਾਲ? ਦੇਖੋ, ਸਾਨੂੰ ਬਿਲਕੁਲ ਕੋਈ ਕਿਸੇ ਕਿਸਮ ਦਾ ਡਰ ਨਹੀਂ। ਸਾਡੀ ਭੁੱਲ, ਸਾਡੀ ਗਲਤੀ ਇੰਨੀ ਉਹ ਹੈਗੀ ਹੈ ਕਿ ਸਰਦਾਰ ਸੁਮੇਧ ਸੈਣੀ ਨੂੰ ਜਿਹੜਾ ਹੈਗਾ ਆਪਣਾ ਪੰਜਾਬ ਦਾ DGP ਲਾਉਣਾ, ਪਰ ਮੈਂ ਇਸ ਤੋਂ ਪਹਿਲਾਂ ਜਿਹੜਾ ਹੈਗਾ ਜਿਹੜਾ ਮਲੀਏਵਾਲ ਸਾਹਿਬ ਠੱਲਾ ਕਰਦੇ ਆ ਨਾ, ਇਹਨਾਂ ਨੂੰ ਇਹੀ ਨੀ ਪਤਾ ਹੈਗਾ ਕਿ ਜਦੋਂ ਕੋਈ ਬਹਿਸ ਹੁੰਦੀ ਹੈ ਉਸਦੀ ਗੰਭੀਰਤਾ ਕੀ ਹੁੰਦੀ ਹੈ। 1982 ਬੈਚ ਦੇ ਮਿਸਟਰ ਸੈਣੀ ਹੈਗੇ ਆ IPS, ਔਰ ਇਹਨਾਂ ਨੇ ਇਹਨਾਂ ਦੀ ਕਾਂਗਰਸ ਸਰਕਾਰ ਦੇ ਵਿੱਚ 6 ਵਾਰ SSP ਸ਼ਿਫਟ ਕੀਤੀ, ਔਰ 6 ਵਾਰ ਦੇ ਵਿੱਚੋਂ ਜਿਹੜਾ ਹੈਗਾ ਲਾਸਟ ਜਿਹੜੀ SSP ਸ਼ਿਫਟ ਸੀ ਉਹ ਲੁਧਿਆਣਾ ਦੇ ਵਿੱਚ ਸਰਦਾਰ ਬਿਆਸੇ ਲੈ ਕੇ ਗਏ, ਔਰ ਉਹ ਕਾਲੇ ਦੌਰ ਦਾ ਜਿਹੜਾ ਟਾਈਮ ਸੀ ਉਹ ਸਾਰਾ ਜਿਹੜਾ ਹੈਗਾ ਚਾਹੇ ਸੈਂਟਰ ਬਸ ਦੇ ਵਿੱਚ। ਧਾਰਨੀ ਸਾਹਿਬ ਮੈਂ ਆ ਰਿਹਾ ਸਰ, ਆ ਰਿਹਾ ਮੈਂ ਤੁਹਾਡੇ ਕੋਲ, ਤੁਹਾਡਾ ਸਵਾਲ ਹੀ ਅੱਗੇ ਵਧਾ ਰਿਹਾ ਧਾਰਨੀ ਸਾਹਿਬ, ਏਦਾਂ ਨਾ ਕਰੀਏ ਸਰ, ਤੁਹਾਡਾ ਸਵਾਲ ਹੀ ਅੱਗੇ ਵਧਾ ਰਿਹਾ ਧਾਰਨੀ ਸਾਹਿਬ। ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਧਾਰਨੀ ਸਾਹਿਬ? ਆਵਾਜ਼ ਪਹੁੰਚ ਰਹੀ ਹੈ? ਮੈਂ ਲੱਗਦਾ ਤੁਹਾਡੇ ਤੱਕ ਮੇਰੀ ਆਵਾਜ਼ ਨਹੀਂ ਪਹੁੰਚ ਰਹੀ, ਮੈਂ ਵਾਪਸ ਆ ਜਾਊਂਗਾ ਤੁਹਾਡੇ। ਮਿਸਟਰ ਟਵਾਣਾ ਇੱਕ ਮਿੰਟ ਪਲੀਜ਼, ਸੁਖਬੀਰ ਬਾਜਵਾ, ਇਹਦਾ ਮਤਲਬ ਅਕਾਲੀ ਦਲ ਧਾਰਨੀ ਸਾਹਿਬ ਇੱਕ ਮਿੰਟ ਰੋਜੋ ਸਰ, ਏਦਾਂ ਨਾ ਕਰੋ, ਕਿਉਂ ਗੁੱਸਾ ਕਰਦੇ ਹੋ ਧਾਰਨੀ ਸਾਹਿਬ? ਇਹਦਾ ਮਤਲਬ ਮੰਨ ਕੇ ਚੱਲੀਏ ਕਿ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਸਾਰੀਆਂ ਧਿਰਾਂ ਨੇ, ਇੱਕ ਮਿੰਟ ਸਰ ਸੁਣ ਤਾਂ ਲਓ ਨਾ, ਕਿਉਂ ਤੂੰ ਇੰਨੇ ਕਿਉਂ ਤਾਵਲੇ ਹੋ ਜਾਂਦੇ ਆਪਾਂ? ਧਾਰਨੀ ਸਾਹਿਬ ਕੀ ਹੋ ਗਿਆ ਸਰ? ਸਰ ਮੈਂ ਇਹ ਸਵਾਲ ਕਰ ਰਿਹਾ ਸਰ ਧਾਰਨੀ ਸਾਹਿਬ, ਇਹਦਾ ਮਤਲਬ ਤੁਸੀਂ ਤਿੰਨੇ ਧਿਰਾਂ ਗੁਨੇਗਾਰ ਹੋ, ਤਿੰਨੇ ਧਿਰਾਂ ਨੇ ਸ਼ੈਲਟਰ ਦਿੱਤਾ ਇਸ ਬੰਦੇ ਨੂੰ, ਸੁਮੇਧ ਸਿੰਘ ਸੈਣੀ ਨੂੰ? ਇੱਕ ਮਿੰਟ ਮਿਸਟਰ ਟਵਾਣਾ ਪਲੀਜ਼ ਸਰ, ਪਲੀਜ਼ ਸਰ, ਮੈਂ ਮਿਸਟਰ ਧਾਰਨੀ ਨੂੰ ਸਵਾਲ ਕਰ ਰਿਹਾ। ਹਾਂ ਮਿਸਟਰ ਧਾਰਨੀ, ਹਾਂਜੀ
तारी साहब मैं कह रहा श्रोमणी अकाली दल बीजेपी सरकार ते कांग्रेस दी पुरानी सरकार इन्हों सारे ने मिस्टर सैनी नूं शेल्टर दिता तुसीं इह कहना चाह रहे हो नहीं बिल्कुल नहीं मैं थोनू ये गल कह रहा है कि सरदार बेअंत सिंह ने अपनी सरकार दे टाइम उन्हां नूं एसएसपी तो डीआईजी एडमिनिस्ट्रेशन लाया गया उन्हां वल्लों और जिहड़ा हैगा सी कांग्रेस दी सरकार दे विच जिन्ने बड़े बड़े अहुदियां दे उत्ते रहे और जिन्ना काला दौर हैगा उस टाइम दे उत्ते अकाली दल दी सरकार दी सी और जदों अकाली दल दी सरकार आई है लॉजिक दे रहे मिस्टर बलीवाल तुसी सारे रले मिले हो मिस्टर सैनी दे मामले च सीधा सवाल है श्रोमणी अकाली दल दा कहिंदे संजीदगी नाल जवाब दे दो जे तुहाडे कोल जवाब हैगा तुसी कल्ले उहनां ते इल्जाम लाई जांदे हो तुसी वी विच मिले होए हो ਸੁਖਬੀਰ ਸਿੰਘ ਹੋਣਾ ਨੂੰ ਕਿਉਂ ਨੀ ਕਿਹਾ ਕਿ ਭਾਈ ਅਸੀਂ ਗਲਤ ਕੀਤਾ ਉਹ ਤਾਂ ਸਾਰੇ ਉਹਦੇ ਬੜਾ ਦੀ ਹੱਥ ਜੋੜ ਕੇ ਸੈਣੀ ਸਾਹਿਬ ਦੇ ਦਰਬਾਰ ਚ ਜਾਂਦੇ ਸੀ ਸਾਡੇ ਇਹ ਕੰਮ ਕਰ ਦੋ ਸਾਡੇ ਉਹ ਬਲੀਵਾਲ ਜੀ ਬਲੀਵਾਲ ਜੀ ਬਲੀਵਾਲ ਜੀ ਬਲੀਵਾਲ ਜੀ ਇੱਕ ਮਿੰਟ ਸਰ ਬਲੀਵਾਲ ਜੀ ਕੋਈ ਡਿਬੇਟ ਆ ਜੀ ਇੱਕ ਮਿੰਟ ਤਾਰੀ ਸਾਹਿਬ ਪਲੀਜ਼ ਸਰ ਤਾਰੀ ਸਾਹਿਬ ਪਲੀਜ਼ ਸਰ ਮੈਨੂੰ ਪਤਾ ਸਰ ਡਿਬੇਟ ਕਿਵੇਂ ਚਲਾਉਣੀ ਹੈ ਪਲੀਜ਼ ਮੈਨੂੰ ਡਿਕਟੇਟ ਨਾ ਕਰੋ ਬਲੀਵਾਲ ਜੀ ਇੱਕ ਮਿੰਟ ਪਲੀਜ਼ ਸਰ ਬਲੀਵਾਲ ਜੀ ਇੱਕ ਮਿੰਟ ਮਿਸਟਰ ਤਾਰੀ ਇਦਾਂ ਨਾ ਕਰੋ ਸਰ ਇਦਾਂ ਨਾ ਕਰੋ ਬਲੀਵਾਲ ਜੀ ਤੁਸੀਂ ਕਿਉਂ ਨਹੀਂ ਐਡਮਿਟ ਕਰਦੇ ਪਏ ਕਿ ਕਾਂਗਰਸ ਸਰਕਾਰ ਵੀ ਇਹਨੂੰ ਸ਼ੈਲਟਰ ਦਿੰਦੀ ਰਹੀ ਮਿਸਟਰ ਸੈਣੀ ਨੂੰ ਕਿਉਂ ਨਹੀਂ ਐਡਮਿਟ ਕਰਦੇ ਪਏ ਦਿੱਕਤ ਕੀ ਹੈ ਸਰ ਮੇਰੀ ਬੇਨਤੀ ਹੈ ਜਿਹੜੀ ਕਾਂਗਰਸ ਟਾਈਮ ਦੇ ਵਿੱਚ ਜੋ ਗੱਲਾਂ ਹੋਈਆਂ ਮੈਂ ਪਿਛਲੀ ਸਦੀ ਆਪਾਂ ਸਦੀ ਪੁਰਾਣੀਆਂ ਗੱਲਾਂ ਕਰ ਰਹੇ ਹਾਂ ਸਦੀ ਦੇ ਇਧਰਲੀਆਂ ਗੱਲਾਂ ਕਰੋ ਜਿਹਦੇ ਚ ਉਹਨੇ ਕੰਮ ਕੀਤੇ ਨੇ ਤੇ ਅੱਜ ਜਿਹੜਾ ਕੇਸ ਖੋਲਿਆ ਕਿਹੜੀ ਸਰਕਾਰ ਹੈ ਕਾਂਗਰਸ ਦੀ ਸਰਕਾਰ ਹੈ ਤੇ ਉਹ ਦੋਸ਼ੀ ਸੀਗਾ ਫੜ ਕੇ ਅੰਦਰ ਕੌਣ ਕਰਦੀ ਪਈ ਹੈ ਕਾਂਗਰਸ ਦੀ ਸਰਕਾਰ ਕਰਦੀ ਹੈ ਅਕਾਲੀ ਦਲ ਭਾਜਪਾ ਨਾ ਕਰਦੀ ਪਈ ਚਲੋ ਠੀਕ ਇੱਕ ਵਾਰ ਮਿਸਟਰ ਦਾਨੀ ਬਣ ਗਿਆ ਸਵਾਲ ਤੇ ਚੱਕੇ ਜਾਣੇ ਆ ਚਲੋ ਆਪਣਾ ਸੁਖਬੀਰ ਬਾਜਵਾ ਠੀਕ ਹੈ ਸਰ ਠੀਕ ਹੈ ਸੁਖਬੀਰ ਬਾਜਵਾ ਇਹਦਾ ਮਤਲਬ ਇਹ ਸਾਰੀ ਸਿਆਸਤ ਹੈ ਜਿਹੜੀ ਸਿਆਸਤ ਦੇ ਵਿਚਾਲੇ ਸੁਮੇਸ਼ ਸਿੰਘ ਸੈਣੀ ਪ੍ਰਮੋਸ਼ਨ ਲੈਂਦਾ ਰਿਹਾ ਸੁਮੇਸ਼ ਸਿੰਘ ਸੈਣੀ ਜ਼ਿਲ੍ਹਾ ਪੁਲਿਸ ਮੁਖੀ ਬਣਦਾ ਰਿਹਾ ਡੀ ਜੀ ਪੀ ਤੱਕ ਪਹੁੰਚ ਗਿਆ ਇਹਨਾਂ ਸਾਰੀ ਸਿਆਸਤ ਨੇ ਪਰਦੇ ਪਾਏ ਦੇਖੋ ਪ੍ਰਮੋਸ਼ਨ ਤਾਂ ਜਿਹੜੀ ਉਹਦਾ ਡਿਊ ਸੀ ਕਿਉਂਕਿ ਜਦੋਂ ਕਨਵਿਕਸ਼ਨ ਹੋਈ ਹੁੰਦੀ ਜਾਂ ਕੁਝ ਚੀਜ਼ਾਂ ਹੁੰਦੀਆਂ ਫਿਰ ਤਾਂ ਉਹਦੀ ਪ੍ਰਮੋਸ਼ਨ ਨੂੰ ਰੋਕਿਆ ਜਾ ਸਕਦਾ ਸੀਗਾ ਲੇਕਿਨ ਗੱਲ ਇਹ ਹੈ ਕਿ ਸਭ ਨੂੰ ਪਤਾ ਹੈ ਕਿ ਜਦੋਂ ਬਾਦਲ ਪਰਿਵਾਰ 'ਤੇ ਡੀਏ ਦਾ ਪਰਚਾ ਹੋਇਆ ਉਸ ਤੋਂ ਬਾਅਦ ਇਸ ਸਾਰੇ ਮਾਮਲੇ ਦੇ ਵਿੱਚ ਤਫਤੀਸ਼ ਕਿੰਨੇ ਕੀਤੀ ਗਵਾਹ ਕਿੱਦਾਂ ਮੁਕਰੇ ਕੀ ਹੋਇਆ ਕੀ ਸਿਲਾ ਸਭ ਨੂੰ ਪਤਾ ਕਿਸ ਨੂੰ ਅਫਸਰ ਨੂੰ ਕਿੰਨੇ ਰਿਵਾਰਡ ਮਿਲਿਆ ਇਹ ਉਹਨਾਂ 'ਚੋਂ ਇੱਕ ਸੁਮੇਸ਼ ਸਿੰਘ ਸੈਣੀ ਵੀ ਸੀ ਜਿਨ੍ਹਾਂ ਦੇ ਉਹਨਾਂ ਨੇ ਜੋ ਹੋਇਆ ਕਮਿਟਮੈਂਟ ਹੋਈ ਕਿਉਂਕਿ ਪਹਿਲੀ ਸਰਕਾਰ ਬਣੀ ਠੀਕ ਹੈ ਦੂਜੀ ਵਾਰ ਹੋਇਆ ਤਾਂ ਪੂਰੀ ਗੱਲ ਇਹਨਾਂ ਨੂੰ ਹੋਇਆ ਕਿ ਵੀ ਸੁਮੇਸ਼ ਸਿੰਘ ਡੀ ਜੀ ਪੀ ਬਣਾਉਣਾ ਬੈਠੇ ਬੈਠੇ ਪਿੰਡ ਹੀ ਫੈਸਲਾ ਹੋ ਗਿਆ ਸੀ ਜਦੋਂ ਮੈਨੂੰ ਪਤਾ ਕਿਉਂਕਿ ਉਸ ਤੋਂ ਬਾਅਦ ਮਜਬੂਰੀ ਕੀ ਸੀ ਡੀ ਜੀ ਪੀ ਦੇਖੋ ਮੈਂ ਦੱਸ ਰਹੀ ਜੀ ਆ ਕੇ ਵਿਜੀਲੈਂਸ ਦਾ ਪਰਚਾ ਹੋ ਗਿਆ ਜੀ ਇਹਨਾਂ ਦੇ ਸਾਰੇ ਪਰਿਵਾਰ 'ਤੇ ਹੋਇਆ ਜੀ ਉਸ ਤੋਂ ਬਾਅਦ ਤਫਤੀਸ਼ ਹੋਈ ਪੰਜ ਸਾਲ ਦੁਬਾਰਾ ਜੋ ਸਰਕਾਰ ਬਣੀ ਹੈ ਉਦੋਂ ਫਿਰ ਇਕੱਲਾ ਇਕੱਲਾ ਤੁਸੀਂ ਰਿਕਾਰਡ ਕੱਢ ਕੇ ਦੇਖ ਲਓ ਵੀ ਕਿੱਦਾਂ ਗਵਾਹ ਮੁਕਰੇ ਆ ਕਿਵੇਂ ਕੀ ਹੋਇਆ ਤੁਸੀਂ ਇਹ ਕਹਿੰਦੇ ਜੇ ਮਿਸਟਰ ਸੈਣੀ ਨੂੰ ਰਿਵਾਰਡ ਦਿੱਤਾ ਸ਼੍ਰੋਮਣੀ ਅਕਾਲੀ ਬਿਲਕੁਲ ਲੱਗਦਾ ਸੀ ਉਦੋਂ ਕਿਉਂਕਿ ਲੱਗਦਾ ਸੀ ਵੀ ਉਹ ਕਿਤੇ ਨਾ ਕਿਤੇ ਆ ਕੇ ਉਹਨਾਂ ਨੇ ਉਸ ਉਹਦੇ ਕਰਕੇ ਉਹਨਾਂ ਨੂੰ ਜਿਹੜਾ ਡੀ ਜੀ ਪੀ ਲਗਾਇਆ ਗਿਆ ਰਿਵਾਰਡ ਕਿਉਂਕਿ ਇੱਕ ਬਾਦਲ ਉਹਨਾਂ ਦੇ ਜਿਹੜਾ ਡੀ ਏ ਦਾ ਪਰਚਾ ਹੋਇਆ ਸੀ ਆ ਕੇ ਉੱਥੋਂ ਠੀਕ ਹੈ ਜੀ ਉਹ ਬਾਕੀ ਤਾਂ ਮੈਟਰ ਅਦਾਲਤਾਂ ਦਾ ਹੈਗਾ ਲੇਕਿਨ ਜੋ ਵੀ ਇਹ ਜਾਂਚ ਪੜਤਾਲ ਕੌਣ ਕਰ ਰਿਹਾ ਸੀ ਉਹਦੇ ਡੀ ਜੀ ਵਿਜੀਲੈਂਸ ਕੌਣ ਸੀ ਚੀਫ ਡਾਇਰੈਕਟਰ ਵਿਜੀਲੈਂਸ ਕੌਣ ਸੀ ਆ ਕੇ ਕੌਣ ਸੀਗਾ ਨਾ ਉਦੋਂ ਵੀ ਸੁਮੇਸ਼ ਸਿੰਘ ਸੈਣੀ ਸੀ ਸੁਮੇਸ਼ ਸਿੰਘ ਸੈਣੀ ਡੀ ਜੀ ਵਿਜੀਲੈਂਸ ਹੀ ਬਣਿਆ ਉਸ ਤੋਂ ਬਾਅਦ ਜਦੋਂ ਹੋਇਆ ਤਾਂ ਮੁੜ ਕੇ ਉਹਨਾਂ ਨੂੰ ਲਗਾਤਾ ਗਿਆ ਕਿ ਫਿਰ ਜ਼ਿਆਦਾ ਗੱਲ ਸੀ ਪਤਾ ਸੀ ਫਿਰ ਇਲੈਕਸ਼ਨ ਦੇ ਬਾਰੇ ਛੁੱਟੀ ਲੈ ਕੇ ਜਾਣ ਦੀ ਕੀ ਲੋੜ ਸੀ ਪਤਾ ਸੀ ਕਿਉਂਕਿ ਇਲੈਕਸ਼ਨ ਕਮਿਸ਼ਨ ਨੇ
प्रोफाइल देखते हुए चेंज कर देना है। इन्होंने सरकार ने प्रवान कर ली, प्रवान करके उन्हों जी है वो तो हो गया कि इन्होंने फिर उन्होंने उन्होंने फिर डी जी सुरेश अरोड़ा जी एक महीने वास्ते सवा महीने वास्ते बन गए। जदों पता है कि इलैक्शन कमीशन सबनों पता सी आके कि भी सोशल मीडिया से जनरल मीडिया से देश विदेश सिख संगठन संस्थावां हर चीज़ भी जड़ी है वो सैनी दी उंगलां उठ रही सी उन्हां दे दौर दे विच चीज़ां नूं वो चकना सरकारां ने जिथे भी इस्तेमाल किया सरकारां दा इस्तेमाल उन्होंने भी किया उन्होंने भी किया। तो अज जदों गोलीकांड होया कल्ले कल्ले चीज़ नूं कहिंदे सी आके भी ऑर्डर किहदे कोलों होए किद्दां होया सारा उहदियां चीज़ां नूं देखा जाए आके बैबल कलां गोलीकांड दे विच उस टाइम हुक्म किद्दां मिलिया कि उह सब नूं पता सी ना कि भी कहिंदे सी जे नहीं करदे तां उदों किन्नियां इदां घटना वापर जांदी लेकिन आरोपियां नूं सज़ा मिलनी चाहीदी है और कह के बेदबी होई जदों आके जदों डेट टाइम फिक्स किया भी इन्नी तरीक नूं बेदबी करांगे हो ही आके उदों कौन सी ठीक ठीक है। मिस्टर टवाणा तुसीं दोनों पोलीटिकल क्लास नूं जिवें बैठा रहे हो कि दोनों ने मिस्टर सैनी नूं शैल्टर दिता जां तुहाडा वड्डा इल्जाम सिर्फ श्रोमणी अकाली दल ते है मिस्टर टवाणा? बिल्कुल दोनों ते है जी। देखो जी समेत सिंह सैनी वर्गे लोग ने ना एक प्रेस सिस्टम की पैदावार ने उस सिस्टम की जिहड़ा इन्हां तों काम भी कराउंदे ने फिर कुछ बंदे जदों इस सिस्टम च बढ़दे ने फिर आप खुदरियां भी करदे लोग ते उस सिस्टम ने समेत सिंह सैनी नूं कानून तों उपर कीता ते जो कुछ सैनी ने फिर कीता वो सारे पंजाब दे सामने है सारा कुछ। देखो ऐसियां कहानियां सुनी दियां समेत सिंह सैनी दियां लूह कंडे खड़े होए आदमी दे कंबण लग जांदा आदमी जिस तरह के जुल्म इस बंदे ने किए ने। पर मैनूं हैरानी इस गल दी है पंजाब दे लोग ये आस करते तो 1997 की सरकार बनी कि समेत सिंह सैनी वर्गे लोगों को फड़ के अकाली दल अंदर करूगा। कला समेत सिंह सैनी नहीं इजहार आलम इसे सिस्टम की पैदावार थी। इजहार आलम की घरवाली को अकाली दल ने MLA बनाया बलेर कोटले तो की मैसेज देना चाहते थे लोगों को। यह एक पास तो यह कहते जिदन साकार आ गई फड़ के अंदर करा जो सरकार आई तो इन्होंने लोगों जाके बड़े बड़े अहदे दिते गए। देखो धारनी साहब ने गल मनी है भी सब तो गलती हुई DG बना के बड़ी वधिया गल एडमिट करना पर धारनी साहब लगातार 5 साल थोड़े राजकाल जो बंदा DGP बने रहा है थोड़ा पता ही नहीं लगे 5 साल के इन्हें पिछे की किया की नहीं किया इन्हें किन्ने जुल्म पंजाबियों से किए ने। तुसीं भी उस पार्टी उस ग्रुप ना रहे हो जिहड़ा ग्रुप है जातियों के खिलाफ लड़ता रहा है पर मैनूं अज अफसोस है थोड़े मुंह चो बिल्कुल गल नहीं निकलती। तुसीं इहनूं ये नहीं कह सकते हाँ बड़ी वधिया गल है रही गल कागज की। देखो अज मैं बलीवाल साहब की गल जरूर कहांगा बलीवाल साहब अरैसट कर लिया ठीक है तुसीं एक छोटे केस अरैसट किया पर अज जो पुरानिया सारा उन्हें जो कुछ किया ना जो पंजाब नौजवानों नूं मारिया लुटिया फुटिया घर के घर बर्बाद किए ने वह सारिया कहानियां भी तुसीं हुण लिओ बाहर कट कट के लिओ उस बंदे ठीक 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 है। बंदा मैं समझदा है जिहा बंदा मुड़ के जेल चो बाहर नहीं निकलना चाहिदा बिल्कुल भी। चलो मैं एक होर छोटा ठीक ठीक है सर सजा भी सारी उम्र हुण जेल दे विच रहे ठीक ठीक है सर। मैं एक होर छोटा ब्रेक लूंगा ब्रेक वाले सी आखिरी हिस्से विच होवांगे। पंजाब दे विच 2022 दे विच चोणां ये चोणां वाला कनैक्शन तो नहीं हैगा सिर्फ इस नूं उस तरीके नाल जोड़ के देखा जाना चाहिए जां वाकई जिहड़ा हुण सरकार ते प्रैशर हैगा वह कार्रवाई करन दे मूड विच है की है जां सिर्फ एक डिबेट का हिस्सा बना के जां इस नूं सिर्फ फोटोशूट तक सीमित करके देखा जाना चाहिए। ये सारे सवाल होने लाजमी है सैनी ते शिकंजे का पूरा सच की है तो असीं सवाल यही पूछ रहे हैं किहड़ी पॉलिटिक्स इस पूरे मामले ते परदे पा रही है। वापस आ रहे इलाका पिछे गए सबका DGP समेत सिंह सैनी की सियासत किहड़े परदे पा रही है पूरा मामला दसा जा रहा है। मकान नंबर 3048 सैक्टर BD का चंडीगढ़ का जिंदी अटैचमेंट न रोकने के लिए बैंक राही पहला हुए आपसी पैसे लेन देन की आड़ एक झूठा करारनामा किया गया कीमती दस्तावेज तौर पर वरत्या गया सरकार की रिलीज़ है जी दसती पी सारा कुछ इस करके बतौर दोषी नामजद किया गया तो गिरफ्तार किया गया। धारनी साहब तुहानू ये सारा मामला 2022 दी चोणां नाल जुड़िया होया दिखता पिया धारनी साहब? देखो मैं तुसी मेरी गल नूं ना उल्ट पासे लंदे आ। मैं पहले नंबर तो कह रहा हां कि समेत सिंह सैनी जिन्ने किस भी हैगे आ जिन्हां जिन्हां दे विच ओह दोषी हैगे आ तां उहनां दे खिलाफ कारवाई होनी चाहीदी है। पर सवाल यह हैगा कि पिछले जिहड़े केस सी
ਜਿਹੜੇ ਕਾਂਗਰਸ ਸਰਕਾਰ ਦੀ ਟਾਈਮ ਦੇ ਉੱਤੇ ਸਾਰੇ ਦੇ ਸਾਰੇ ਹੋਏ ਔਰ ਸਾਰੀ ਕਾਂਗਰਸ ਤਾਰੇ ਸਾਹਿਬ ਤੁਸੀਂ ਬਹੁਤ ਸਿਆਣੇ ਹੋ ਤਾਰੇ ਸਾਹਿਬ ਬੜੇ ਸਿਆਣੇ ਹੋ ਤੁਸੀਂ ਸਰ ਸਰ ਜੇ ਮੇਰਾ ਸਵਾਲ ਤੁਹਾਨੂੰ ਪਸੰਦ ਨਹੀਂ ਆ ਰਿਹਾ ਨਾ ਜਵਾਬ ਦਿਓ ਨਾ ਕੋਈ ਦਿੱਕਤ ਨਹੀਂ ਸਰ ਤੁਹਾਨੂੰ ਹੱਕ ਹੈ ਪੂਰਾ ਤਾਰੇ ਸਾਹਿਬ ਆਪਾਂ ਸਵਾਲ ਨੂੰ ਗੋਲ ਮੋਲ ਨਾ ਕਰੀਏ ਮੈਂ ਤਾਂ ਸਵਾਲ ਤੁਹਾਨੂੰ ਬੜਾ ਸਧਾਰਨ ਕਰਦਾ ਸਰ ਮੈਨੂੰ ਔਖਾ ਸਵਾਲ ਹੀ ਨਹੀਂ ਆਉਂਦਾ ਕਰਨਾ ਮੈਂ ਤਾਂ ਬਹੁਤ ਵਾਰ ਕਹਿ ਚੁੱਕਿਆ ਮੈਂ ਬੜੇ ਸੌਖੇ ਸਵਾਲ ਕਰਦਾ ਸਰ ਮੇਰਾ ਸੌਖਾ ਸਵਾਲ ਇਹ ਹੈ 2022 ਨਾਲ ਜੋੜ ਕੇ ਦੇਖਿਆ ਇਸ ਪੂਰੇ ਮਾਲ ਨੂੰ ਜਾਂ ਨਾ ਦੇਖਾਂ ਸਰ ਦੇਖੋ ਮੈਂ ਇਹ ਕਹਿਣਾ ਹੈ ਕਿ ਇੱਕ ਬੰਦਾ ਜੇ ਕੋਈ ਕ੍ਰਾਈਮ ਕਰਦਾ ਹੈਗਾ ਦੂਜੀ ਗੱਲ ਇਹ ਜਿਹੜੀ ਬਰਗਾੜੀ ਵਾਲਿਆਂ ਦੇ ਵਿੱਚ ਅੰਦਰ ਨਹੀਂ ਕਰ ਚੁੱਕੇ ਉਹਦੇ ਵਿੱਚ ਜੋ ਸਿਆਸਤ ਇਹਨਾਂ ਨੇ ਕੀਤੀ ਹੈਗੀ ਆ ਜੋ ਆਨਰੇਬਲ ਹਾਈ ਕੋਰਟ ਨੇ ਝਾੜਾ ਮਾਰੀਆਂ ਉਹ ਸਭ ਦੇ ਸਾਹਮਣੇ ਹੈਗੇ ਸਮਿਤ ਸਿੰਘ ਸੈਣੀ ਦਾ ਰੋਲ ਸੀਗਾ ਬਹੁਤ ਵੱਡਾ ਬਰਗਾੜੀ ਕੋਟਪੁਰਾ ਗੋਲੀਕਾਂਡ ਮਾਮਲੇ ਚ ਤੇ ਬਰਗਾੜੀ ਬੇਅਦਬੀ ਮਾਮਲੇ ਵਿਚ ਪੰਜਾਬ ਪੁਲਿਸ ਦੀ ਨਾਕਾਮੀ ਸੀ ਸਾਡੀਆਂ ਏਜੰਸੀਆਂ ਦੀ ਨਾਕਾਮੀ ਸੀ ਅਕਾਲੀ ਦਲ ਨੂੰ ਲੱਗਦਾ ਇਹ ਸੁਖਵੀਰ ਜੀ ਤੋਂ ਪੁੱਛਣ ਦਿਓ ਕਿ ਸੁਖਵੀਰ ਜੀ ਐਡੇ ਪੱਤਰਕਾਰ ਹੈਗੇ ਆ ਇੰਨੇ ਸਿਆਣੇ ਪੱਤਰਕਾਰ ਹੈਗੇ ਆ ਮੈਂ ਇਹਨਾਂ ਨੂੰ ਇੱਕ ਕੁਐਸਚਨ ਕਰਦਾ ਕਿ ਹੋਰ ਜਿਹੜੇ ਇੰਸੀਡੈਂਟਸ ਹੈਗੇ ਆ ਜਿਨ੍ਹਾਂ ਦੇ ਵਿੱਚ ਐਸ ਐਸ ਵਿਰਕ ਦੀ ਜਿਹੜੀ ਹੈਗੀ ਆ ਤਾਰੀ ਸਾਹਿਬ ਸਿਟੀ ਸੈਂਟਰ ਸਕੈਮ ਦੀ ਤੁਸੀਂ ਗੱਲ ਕਰਦੇ ਹੋ ਉਹਦੇ ਵਿੱਚ ਕਲੀਨ ਚਿੱਟ ਕਿੰਨੇ ਦਵਾਈ ਕਿਵੇਂ ਦਵਾਈ ਤੁਸੀਂ ਜਵਾਬ ਦੇ ਸਕਦੇ ਹੋ ਮੈਨੂੰ ਇਹ ਨਹੀਂ ਪਤਾ ਹੈਗਾ ਫਿਰ ਸਰ ਤੁਸੀਂ ਸਵਾਲ ਖੜੇ ਕਰ ਰਹੇ ਜਵਾਬ ਤੁਸੀਂ ਦੇਣਾ ਨਹੀਂ ਸਰ ਮੇਰੀ ਗੱਲ ਸੁਣੋ ਉਹਦੇ ਵਿੱਚ ਪੂਰੀ ਪ੍ਰਤੀਕਿਰਿਆ ਹੋਈ ਹੈ ਔਰ ਕਾਨੂੰਨ ਨੇ ਜਿਹੜਾ ਹੈਗਾ ਉਹਦੇ ਵਿੱਚ ਆਰਡਰ ਕੀਤੇ ਠੀਕ ਹੈ ਸਰ ਉਹਦੇ ਪਿੱਛੇ ਪੁੱਛੋ ਵੀ ਉਹ ਪਰਚਾ ਕਿਵੇਂ ਦਰਜ ਹੋਇਆ ਹੈ ਚਲੋ ਚਲੋ ਠੀਕ ਠੀਕ ਹਾਂ ਮਿਸਟਰ ਟਵਾਣਾ ਜਵਾਬ ਦਿਓ ਫਟਾਫਟ ਮੈਂ ਤਾਰੀ ਸਾਹਿਬ ਨੂੰ ਇੱਕ ਪਰਸਨ ਸਵਾਲ ਪੁੱਛਦਾ ਕਿਆ ਤਾਰੀ ਸਾਹਿਬ ਨੇ ਆਤਮਾ ਦੀ ਆਵਾਜ਼ ਨਾਲ ਕਿਹੋ ਕਿਆ ਸਵੇਰ ਸਿੰਘ ਸੈਣੀ ਬੇਗਨਾ ਹੈ ਕਿਆ ਉਹਨੇ ਕੋਈ ਜੁਰਮ ਨਹੀਂ ਕੀਤਾ ਕਿਆ ਉਹਨੇ ਪੰਜਾਬੀ ਦਾ ਕਾਂਡ ਨਹੀਂ ਕੀਤਾ ਪੰਜਾਬੀ ਨੌਜਵਾਨਾਂ ਦਾ ਕਾਂਡ ਨਹੀਂ ਕੀਤਾ ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਆਪਣੀ ਆਤਮਾ ਦੀ ਆਵਾਜ਼ ਦਾ ਸਵਾਲ ਜਵਾਬ ਦਿਓ ਇਸ ਗੱਲ ਦਾ ਸੱਚ ਹੈ ਜਾਂ ਝੂਠ ਹੈ ਛੱਡੋ ਤੁਹਾਡੀ ਪਾਰਟੀ ਕਹਿੰਦੇ ਪਰੇ ਕਰੋ ਪਾਰਟੀ ਆਪਣੀ ਨੂੰ ਅਕਾਲੀ ਦਲ ਕੀ ਕਹਿੰਦਾ ਤੁਸੀਂ ਦੱਸੋ ਬਿਲਕੁਲ ਮੈਂ ਦੱਸਣਾ ਜਵਾਬ ਮੈਂ ਟਵਾਣਾ ਸਾਹਿਬ ਨੂੰ ਕਾਊਂਟਰ ਦੇ ਵਿੱਚ ਕੁਐਸਚਨ ਪੁੱਛਦਾ ਚਲੋ ਬਹੁਤ ਵਧੀਆ ਸਵਾਲ ਕਰੋ ਬਹੁਤ ਵਧੀਆ ਆਪਾਂ ਟਾਈਮ ਵੇਸਟ ਕਰਦੇ ਪਏ ਬੜੇ ਸੋਹਣੇ ਤਰੀਕੇ ਨਾਲ ਟਾਈਮ ਵੇਸਟ ਕਰਦੇ ਪਏ ਸਰ ਇੱਕ ਮਿੰਟ ਪਲੀਜ਼ ਤਾਰੀ ਸਾਹਿਬ ਪਲੀਜ਼ ਨਹੀਂ ਸਰ ਨਹੀਂ ਸਰ ਇੱਦਾਂ ਡਿਬੇਟ ਨਹੀਂ ਹੁੰਦੀ ਸਰ ਇੱਦਾਂ ਡਿਬੇਟ ਨਹੀਂ ਹੁੰਦੀ ਤਾਰੀ ਸਾਹਿਬ ਨਾ ਰਹਿਣ ਦਿਓ ਸਰ ਤਾਰੀ ਸਾਹਿਬ ਨਹੀਂ ਜਵਾਬ ਹੈਗਾ ਨਾ ਦਿਓ ਨਾ ਸਰ ਆਪਾਂ ਇੱਕ ਦੂਜੇ ਨੂੰ ਕਾਊਂਟਰ ਕਰੀ ਜਾਂਦੇ ਹਾਂ ਡਿਬੇਟ ਹੁੰਦੀ ਸਰ ਇਹ ਸਰ ਨਹੀਂ ਚਾਹੀਦੀ ਇਹੋ ਹੀ ਡਿਬੇਟ ਸਰ ਸਾਡਾ ਦਰਸ਼ਕ ਸਿਆਣੀ ਡਿਬੇਟ ਭਾਲਦਾ ਸਰ ਮਿਸਟਰ ਬਲੀਵਾਲ ਮਿਸਟਰ ਬਲੀਵਾਲ ਇੱਕ ਮਿੰਟ ਪਲੀਜ਼ ਬਲੀਵਾਲ ਜੀ ਸਾਰਾ 2022 ਦੀਆਂ ਚੋਣਾਂ ਦਾ ਕਨੈਕਸ਼ਨ ਅਸਲ ਵਿੱਚ ਕਰਨਾ ਤੁਸੀਂ ਵੀ ਕੁਛ ਨਹੀਂ ਤੁਹਾਡੇ 'ਤੇ ਵੀ ਸਵਾਲ ਆ ਬਲੀਵਾਲ ਜੀ ਬੋਲੋ ਬਲੀਵਾਲ ਜੀ ਅਨਮਿਊਟ ਕਰ ਲਓ ਪਲੀਜ਼ ਮੈਨੂੰ ਮੈਂ ਗੱਲ ਕਰ ਰਿਹਾ ਸੀ ਮੈਂ ਕਿਹਾ ਧਾਰਨੀ ਸਾਹਿਬ ਅੱਜ ਕੇਸਰੀ ਪੱਗ ਬਣ ਕੇ ਆਏ ਸੀ ਮੈਨੂੰ ਉਮੀਦ ਸੀ ਕਿ ਅੱਜ ਸੱਚ ਜ਼ਬਾਨ ਤੇ ਆਊਗਾ ਪਰ ਪਤਾ ਨਹੀਂ ਮਜਬੂਰੀਆਂ ਬਣ ਗਈਆਂ ਮੈਨੂੰ ਲੱਗਦਾ ਸਾਨੂੰ ਇਸ ਟਿੱਪਣੀ ਤੋਂ ਬਚਣਾ ਚਾਹੀਦਾ ਸੀ ਪਲੀਜ਼ ਸਰ ਮੈਨੂੰ ਲੱਗਦਾ ਇਸ ਟਿੱਪਣੀ ਤੋਂ ਬਚਣਾ ਚਾਹੀਦਾ ਸਾਨੂੰ ਹਾਂ
2022 की गल करते हो, 2022 तो आने वाली है जी, सामने खलोती है, सबनों पता इलेक्शन ईयर चलता पाया, पर गल यह है कि जिस हिसाब से सुमेर सैनी की लुकर मिची चल रही थी पंजाब पुलिस की, हुण घटनावां तां आपां साल पुरानी गल करते हैं, हुण साल पहला थोड़ा इलेक्शन सी, उदों तों इह केसिस दे उपर लड़िंदे सीगे, कदी हाई कोर्ट भज जांदे सी, कदी अकाली दल दे वकील जिहड़े बुलारे ने उह इहनां दे वकील बन के उत्थे पैरवाई करन चले जांदे सी, फिर पिछे हट जांदे सी, हुण अकाली दल दा कनैक्शन कित्थों दूर हो जूगा, इह वी जग जाहर है ना, जे बाई दी तैयारी करदे जिस ग्रुप ने इस दे खिलाफ आवाज चकी, मैं टवाणा साहब नूं पुछदा है बड़ी छोटी सियासत करते पे आप लोग, प्लीज सर ऐसा ना करो, ऐसा ना करो प्लीज, नहीं नहीं सर, नहीं नहीं तारी साहब रुक जाओ सर, तारी साहब रुक जाओ प्लीज, मिस्टर टवाणा प्लीज तुम भी रुक जाओ, मिस्टर टवाणा मिस्टर तारनी प्लीज सर, प्लीज सर प्लीज एक मिनट प्लीज, नहीं नहीं सर, नहीं नहीं तारे साहब, नहीं नहीं चाहिए वो मामले सर, सुबीर बाजवा लास्ट मिनट थोड़ा चाहिए, सुबीर बाजवा, सुबीर बाजवा ये सारी सियासत मैंने वहाँ लगती है कि फस चुकी है, ये सारी सियासत में समझ नहीं आ रहा असी जवाब देना की है, सवाल इन्हों नहीं समझ आ रहे, जवाब इन्हों समझ आ रहे, पंजाब के लोगों को असी की दसांगे, अज असी की डिबेट की, सुबीर बाजवा देखो जी इन्हों का बड़ी एक अफसोस वाली गल है कि बड़े बहुत सीनियर साढ़े साथी ने पंजाब दी जानकारी पूरी हैगी है, लेकिन इन्हां दा किते ना किते ब्यूरोक्रेसी जिहड़ी है, तुसी चाहे सरकार किहे दी होवे, अकालियां दी होवे, कांग्रेस दी होवे, बीजेपी दी किहे दी होवे, आके ब्यूरोक्रेसी जिहड़ी है हमेशा हावी रहिंदी है, वह जिहड़ी है कुछ फैसले किवें कराउंदे है, हुण इन्हां ने देख लिया कि तुसी आप नोट कर लो, अगर यही तुसी थोड़ा जिहा दो या जदों सरकार जदों बनी आके उदों भी तां परचे किवें दर्ज होए किवें कीता गया, सब नूं पता है कि जिहड़े इस टाइम उहनां दे एडवाइजर ने अपना कहिंदे आ कैप्टन अमरिंदर जी दे भरतिंदर सिंह चहल उहनां नूं अरैसट किद्दां पाई गई किवें होया दुनिया, इस करके मेरे ख्याल दे विच ਇਹ ਜਿਹੜੀਆਂ ਸਿਆਸਤਦਾਨਾਂ ਨੂੰ ਜਿਹੜੇ ਹੈਗੇ ਨੇ ਇਹਨਾਂ ਨੂੰ ਬਿਊਰੋਕਰੇਟਸ ਨੂੰ ਬਿਊਰੋਕਰੇਟਸ ਦੀ ਥੋੜ੍ਹਾ ਜਿਹਾ ਮੇਰੇ ਖਿਆਲ 'ਚ ਲਿਮਿਟੇਸ਼ਨਸ ਹੋਣੀ ਚਾਹੀਦੀਆਂ ਨੇ ਆਪਣੇ ਲਈ ਇਹਨਾਂ ਨੂੰ ਇਸਤੇਮਾਲ ਕਰਨਾ ਜਾਂ ਉਹ ਤੁਹਾਨੂੰ ਇਸਤੇਮਾਲ ਕਰਨ, ਨੁਕਸਾਨ ਤਾਂ ਆਮ ਜਨਤਾ ਦਾ ਹੁੰਦਾ, ਆਮ ਲੋਕਾਂ ਦਾ ਹੁੰਦਾ, ਅਸੀਂ ਲੋਕਾਂ ਨੂੰ ਕੀ ਦੱਸਣਾ ਚਾਹੁੰਦੇ ਆ ਕਿ ਇਸ ਕਰਕੇ ਚਾਹੇ ਅਕਾਲੀ ਜਾਂ ਗੌਰਮੈਂਟ ਚਾਹੇ ਕਾਂਗਰਸ ਵਾਲੇ ਸੀਗੇ, ਜੇ ਕੋਈ ਦੋਸ਼ੀ ਅਫਸਰ ਹੈਗਾ ਸੀ ਆ ਕੇ ਉਹਨੂੰ ਬਚਾਉਣ ਦੀ ਬਜਾਏ ਉਹਨੂੰ ਜਿਹੜੀ ਹੈ ਉਹਦੇ ਖਿਲਾਫ਼ ਕਾਰਵਾਈ ਕਰਨੀ ਚਾਹੀਦੀ, ਜੇਕਰ ਇਹ ਜੇ ਲੋਕਾਂ ਵਾਸਤੇ ਫਾਸਟ ਟਰੈਕ ਕੋਰਟਾਂ ਦੇ ਵਿੱਚ ਕਿਹਾ ਹੁੰਦਾ ਕਿ ਅੱਜ ਸਜ਼ਾਵਾਂ ਹੁੰਦੀਆਂ ਹੁੰਦੀਆਂ ਜਿਹੜੇ ਦੋਸ਼ੀ ਅਫਸਰ ਹੁੰਦੇ ਆ ਕੇ ਬੜਾ ਕੁਛ ਹੋਣਾ ਸੀ ਆ ਕੇ, ਮੇਰੇ ਖਿਆਲ 'ਚ ਨੇ ਕਿ ਐੱਸ ਆਈ ਟੀ ਬਣਾਉਣ ਦਾ ਵੀ ਇੱਕ ਨਵੀਂ ਹੈ ਕਿ ਟਾਈਮ ਪਾਸ ਕਰਨ ਵਾਸਤੇ ਐੱਸ ਆਈ ਟੀ ਬਣਾ ਦਿੰਦੇ ਆ, ਜੇ ਦੋਸ਼ੀ ਕੋਈ ਵੀ ਹੈਗਾ ਮੇਰੇ ਖਿਆਲ 'ਚ, ਕਿਉਂਕਿ ਤੁਸੀਂ ਨਾ ਵੀ ਕਿਵੇਂ ਇਸਤੇਮਾਲ ਇਹ ਜਵਾਬ ਨਹੀਂ ਜਵਾਬ ਤਾਂ ਨਹੀਂ ਦੇ ਰਹੇ, ਕਿਤੇ ਨਾ ਕਿਤੇ ਆ ਉਸ ਵਕਤ ਉਹਨਾਂ ਨੇ ਇਸਤੇਮਾਲ ਹੋਏ, ਚਾਹੇ ਧਾਰਨੀ ਸਾਹਿਬ ਕਹਿੰਦੇ ਵੀ ਸਰਕਾਰ ਪਰਚੇ ਦਰਜੇ, ਮੈਂ ਕਹਿੰਦਾ ਕੁਝ ਵੀ ਹੈ ਤੁਸੀਂ ਪੋਲੀਟੀਕਲ ਸਿਸਟਮ ਜਿਹੜਾ ਹੈਗਾ ਇਹਨਾਂ ਦਾ ਇਹ ਆਪਣੇ ਨੂੰ ਇਸਤੇਮਾਲ ਕਰਦੇ, ਤੁਸੀਂ ਹੁਣ ਦੇਖ ਲਓ ਆ ਕੇ ਅਕਸਰ ਇੱਕ ਇੱਦਾਂ ਦੇ ਅਫਸਰ ਹੈਗੇ ਨੇ ਜਿਹੜੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਗਲੀ ਗੌਰਮੈਂਟ ਚੇਂਜ ਹੋ ਜਾਏਗੀ ਅਸੀਂ ਇਹ ਲੱਗ ਜਾਵਾਂਗੇ, ਹੁਣ ਤੋਂ ਹੀ ਜਿਹੜੀ ਹੈ ਸ਼ੁਰੂ ਹੋ ਜਾਂਦਾ, ਮੇਰੇ ਖਿਆਲ 'ਚ ਪੋਲੀਟੀਕਲ ਪਾਰਟੀਜ਼ ਨੂੰ ਪੰਜਾਬ ਦੇ ਲੋਕਾਂ ਨੂੰ ਜਿਹੜੀ ਕੋਈ ਧੱਕਾਸ਼ਾਹੀ ਕਰਦਾ ਅਫਸਰ ਉਹਦੇ ਖਿਲਾਫ ਸ਼ਿਕੰਜਾ ਕਸਣਾ ਨਹੀਂ, ਇਹ ਤਾਂ ਨਹੀਂ ਬੋਲਦੇ ਪਏ, ਇਹਨਾਂ ਕੋਲ ਜਵਾਬ ਨਹੀਂ ਹੈਗਾ, ਜਿਹੜੇ ਉਹਨਾਂ ਦੇ ਸਾਥੀ ਰਹੇ ਆ ਉਹ ਵੀ ਕਹਿੰਦੇ ਕੈਮਰੇ ਅੱਗੇ ਕੁਛ ਨਹੀਂ ਬੋਲਣਾ, ਵੈਸੇ ਜੋ ਮਰਜ਼ੀ ਪੁੱਛ ਲਓ, ਉਹ ਦੇਖੋ ਜ਼ਮੀਰ ਜੇਕਰ ਜਿੱਦਾਂ ਟਵਾਣਾ ਸਾਹਿਬ ਦੀ ਗੱਲ ਕਰਦੇ ਪਏ ਸੀ ਨਾ ਜਿੱਦਾਂ ਵੀ ਵਾਕਈ ਵੀ ਪੰਜਾਬ ਦਾ ਨੌਜਵਾਨ
कोई किदां तशद्दद होया बड़ियां गल्लां सब सही सी आ क्योंकि ये चीज़ वाकई भाई तुसी माझे चाल जो भी साल बरात नहीं निकली भाई साहब लोगों के घर चो इस करके मेरे ख्याल कोई जिहड़ा जुलम करता है ह्यूमन राइट्स जी वायोलेशन करता वो खिलाफ सरकारों को भी सख्त कदम चुकने चाहिए। चलो बहुत धन्यवाद सुखबीर बाजवा अमरजीत धारनी बहुत धन्यवाद प्रीतपाल सिंह बलीवाल बहुत धन्यवाद नरेंद्र सिंह टवाणा बहुत धन्यवाद। मैं अपने दर्शकों तो माफ़ी चाहना जे इस डिबेट के बहुत घट चीज़ा समझ आई हो बाकी तुसी ज़्यादा समझदार हो तुहानू पता मैं सवाल भी यही किया कि समेत सिंह सैनी तो सियासत किहड़े पर्दे पा रही है किहड़ी सियासत किहड़े पर्दे पा रही है ये डिबेट तुहाडे सामने है चक के देख लियो सैनी तो सिकंजा कदों तक है तो इनका पूरा सच तुहाडे सामने पिया बहुत धन्यवाद।